नमस्ते, की हाल चाल जी? सारे दा ठीक ठाक? मैं भी ठीक हूँ। कुछ गल्ला करना चाहता सी मैं। कल जीवन अपना पास्ट, जानी कि जीवन अपना क्रॉस कर लग्या वा कल ही, ते मैं कदे कदे आनू यार बोर हो जाता, ते फिर मैं बोर अपना चक्कर वास्ते नेट का सहारा लैंदा, अपने टैलीफोन का सहारा लैंदा। उहदे नाल मेरे बोल जिहड़े ना माड़े जिहे फीलिंग मैनूं गुड होण लग जांदे, क्योंकि मैं ना जिहड़ा मेरे अंदर वचन आ निकल जांदा है, जिहड़ी मेरी मैमरी आ, सोच सोच के मैमरी भरला हो जांदी ना, ओह कितों मूंह थ्रू निकल नहीं हुंदी आ। ते फिर मैं नैट कैमरा ऑन करके वीडियो बना के नैट ते पा दिंदा, ते इक तां मेरी याद निकल जांदी आ, याद रह जूंगी नैट दे उपर, ते इक फिर मैं शांत जिहा हो जांदा। ते मैं ये कहना चाहता सी, ते मैं की देखे अज, मैं सुपने बिच नहीं, मैं कदे कदे ना ये व्यू आंदे आ, मैं ऐदा हुंदा जिदा मैं सुत्ता पिया पर सुत्ता नहीं पिया हुंदा। मैं ना ये इत्थे वर्ल्ड पर दी चीज़ां नहीं, होर बाहर दी चीज़ां जाने की देख पाउंदा हुंदा है। ऐत कि मैं की देखिया, मैं ये देखिया ते छोटी छोटी आत्मा, जाने की एक बड़ी आत्मा है, जाने की जेड़ा जिन्हों पर गॉड कहते हैं, वो जब उन्हें छोटी छोटिया एनर्जिया बनती हैं सारिया, वो छोटी छोटिया एनर्जी बुद्धि देती, जिदा अपनी आत्मा है, जिदा आपा ना अपने अंदर आत्मा, वो छोटी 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 खासियां है, तो वो जो सारिया मिलकर एक बड़ा बनाते, वो गॉड है, जानकि उन्हें छोटी छोटी जो बंडिया भी है, तो छोटी छोटी ये एनर्जिया ना बच्चों वागू क्लास के बिच बैठिया मैं देखिया, यानी कि छोटिया छोटिया जिस जिदा क्लास के पिछले जीरो नहीं, दो बच्चे नहीं पढ़ते है, छोटे छोटे जो उन्होंने एक मार्टर होंगे है, उदा ही देखा मैं छोटे छोटिया आत्मा है एनर्जिया उत्थे बैठिया है। यानी कि नॉर्मल अपने जीवन नहीं होंगे जिदा उदा जी रही थी, पर उन्होंने मैं देखा उन्होंने दे ना अखा नहीं है, यानी कि देख नहीं पाते सी पर है सी, मैनू भी उही फील होंदा सी कि उत्ते है, पर उन्हें अखियां नहीं है, वो देख नहीं पाउंदियां है भी की करना की नहीं करना, पर वो है, पर उन्होंने पता भी है की करना की नहीं करना, पर उन्हें अखियां नहीं है, बस एक जिदा कह दें आप सोच नहीं होंगी, जिदा अपनी अपना ब्रेन जिदा आप अखा मिच लेंदे अंदर सोचता नहीं है, वो आ बस वो चीज आ। मैं किदा डिस्क्राइब कर सकता, मैं किदा तुम्हें दस सकता कि जिन की तुम अखा मिच लो कुछ ना सोचो पर अपने अंदर हैगे ने, आप हैगे ना अंदर, उही चीज सी उत्थे उत्थे इदा लगता सी भी मास नहीं हैगा, उत्थे अखा नहीं हैगी, उत्थे दंद नहीं, उत्थे जीभ नहीं हैगी, उत्थे आवाज नहीं हैगी, पर उत्थे है सी, ते जिहड़े होर सी ना वो समझ भी पाउंदे सी कि एक एक की कहिंदा कह रिहा है, इम्पोसीबल लगता मैनूं, क्योंकि जे आपां शांत हो जांदे ना आप किसी आप किसी बुला नहीं सकते ना, उन्होंने गल सुन सकते हैं बिना बोले है नहीं, पर उत्थे ऐसा सिस्टम से ना कि उत्थे जिदा टेलीपॉइंट होंगे ना उदा का सिस्टम से कोई, कि वो मैटर जरा उ आत्मा छोटी छोटी आत्मा से जीडिया उन्होंने जाने कि रख लो खड़ा रहा जिदा टाइम पास करा करते नहीं होंगे जिदा क्लास के बच्चे उदा करा रहा ना, वो उन्होंने जाने कि ना शांत रख रहा सी, वो आत्मा ने ना बहुत कालिया सी छोटी छोटिया इतने इस वर्ल्ड में आने वास्ते, वो मेरे एक दिमाग के बिच जब हूँ मैं जिदा हूँ कह रहा दिमाग है, पर उत्थे मेरी गल पता की आँदी हुंदी सी मेरे दिमाग के बिच, ओम शिवा यार मेरे दिमाग के ओम शिवा आता पाया यार, मैं जब ओम शिवा हों मैं रिलैक्स हो जाता सी, क्योंकि वो सोच उत्थे मैं देखता पाया सी ना, वो सब कुछ मैं डर रहा सी, जानी घबरा रहा सी, मैं अगे पिछे भज रहा सी भी की हो रहा है, की फीलिंग हो रहा है, बाद जो मैं ओम शिवा सुनता सी ना मैं रिलैक्स हो जाता सी, ते जिदा नॉर्मल नहीं आप जींदे है उदा देख लग जाता सी सारा कुछ, वो सिस्टम मैं देखा ना जब वो आत्मा जब वो आत्मा आना होंगे उन्होंने इतने वर्ल्ड में उन्होंने दसिया जाता भी पूछा जा सॉरी पूछा जाता उन्होंने उस छोटी छोटी आत्मा जी एनर्जी जी उन्होंने पूछा जाता इस मास्टर को भी तू हूँ कि टाइम लाइन में जीना चाहता है, कि टाइम लाइन जेडे इतने अपने कट्टिया नहीं है, वो कि टाइम लाइन के बिच तू पैदा होना चाहता है, जाने कि एग्जाम्पल रख लो
ਜਿਹੜਾ ਪਹਿਲਾ ਵਰਲਡ ਵਾਰ ਸੀ, ਦੂਜਾ ਵਰਲਡ ਵਾਰ ਸੀ, ਇਹੋ ਜਿਹਾ ਯਾਨੀ ਕਿ ਹੁਣ ਤੀਜਾ ਵਰਲਡ ਵਾਰ ਸੀ ਜਿਹੜਾ ਹੋਊਗਾ, ਇਹਨਾਂ ਦੇ ਵਿੱਚ ਇਹੋ ਜਿਹੇ ਯਾਨੀ ਕਿ ਨਾ ਸਟੋਰੀਆਂ ਦੇ ਮੇਨ ਮੇਨ ਪਾਰਟ ਹੁੰਦੇ ਸੀ, ਉਹ ਮੇਨ ਮੇਨ ਪਾਰਟ ਵਿੱਚ ਨਾ ਯਾਨੀ ਕਿ ਉਹ ਬੰਦਾ ਕਹਿ ਸਕਦਾ ਸੀ ਵੀ ਮੈਂ ਆਹ ਪਾਰਟ ਵੀ ਯਾਨੀ ਕਿ ਰਿਵੋਲੂਸ਼ਨ ਫਰਾਂਸਿਸ ਯਾਨੀ ਕਿ ਮੈਂ ਦੇਖਣਾ ਚਾਹੁੰਦਾ ਇਹ, ਉਹ ਰਿਵੋਲੂਸ਼ਨ ਫਰਾਂਸ ਦਾ ਯਾਨੀ ਕਿ ਨਾ ਉਹ ਤਰੀਕ ਦਾ ਪੁੱਛਦੇ ਯਾਨੀ ਕਿ ਦੱਸ ਸਕਦਾ ਸੀ ਵੀ ਆਹ ਤਰੀਕ ਨੂੰ ਮੈਨੂੰ ਪੈਦਾ ਕਰ ਦਿਉ, ਇਸੇ ਕੰਟਰੀ ਦੇ ਵਿੱਚ ਪੈਦਾ ਕਰਨ ਹੋਣਾ ਚਾਹੀਦਾ ਮੈਂ, ਯਾਨੀ ਕਿ ਬਹੁਤ ਸਾਰੀਆਂ ਕੰਟਰੀਆਂ ਸੀ, ਬਹੁਤ ਸਾਰੀਆਂ, ਮੈਂ ਤਾਂ ਇੰਨੀਆਂ ਕੰਟਰੀਆਂ ਦੇਖੀਆਂ ਵੀ ਨਹੀਂ ਯਾਰ, ਮੈਪ 'ਤੇ ਵੀ ਨਹੀਂ ਦੇਖੀਆਂ, ਇੰਨੀਆਂ ਸਾਰੀਆਂ ਕੰਟਰੀਆਂ ਸੀ ਨਾ, ਇੰਨਾ ਯਾਨੀ ਕਿ ਬਹੁਤ ਡਾਟਾ ਸੀ, ਬਹੁਤ ਜ਼ਿਆਦਾ ਡਾਟਾ, ਅਤੇ ਉੱਥੇ ਆਪਾਂ ਦੇਖ ਸਕਦੇ ਵੀ ਇੰਨੇ ਵਜੇ ਮੈਂ ਪੈਦਾ ਹੋਣਾ ਚਾਹੁੰਦਾ, ਇੱਥੇ ਮੈਂ ਪੈਦਾ ਹੋਣਾ ਚਾਹੁੰਦਾ, ਵੀ ਇਸ ਮੰਮੀ ਡੈਡੀ ਮੇਰੇ ਹੋਣੇ ਚਾਹੀਦੇ, ਉੱਥੇ ਸਭ ਕੁਛ ਯਾਨੀ ਕਿ ਉਹ ਛੋਟੀਆਂ ਛੋਟੀਆਂ ਆਤਮਾ ਨਾ ਉਹ ਕਰ ਸਕਦੀਆਂ ਸੀ, ਕਹਿ ਪੁੱਛ ਸਕਦੀਆਂ ਸੀ ਵੀ ਅਸੀਂ ਮੈਂ ਆਹ ਲੈ ਸਕਦਾ, ਮੈਂ ਇੱਥੇ ਆ ਸਕਦਾ, ਇੱਥੇ ਜਾ ਸਕਦਾ, ਫਿਰ ਉਹਨਾਂ ਨੂੰ ਉੱਥੀ ਜਿੱਥੇ ਉਹਨਾਂ ਨੇ ਯਾਨੀ ਕਿ ਛੋਟੀ ਛੋਟੀ ਆਤਮਾ ਨਾ ਜਿਹੜੀਆਂ ਉਹਨਾਂ ਨੇ ਕਿਹਾ ਡਿਸਾਈਡ ਲਿਆ ਵੀ ਮੈਂ ਇੱਥੇ ਪੈਦਾ ਹੋਣਾ ਚਾਹੁੰਦਾ, ਉਹ ਉੱਥੇ ਫਿਰ ਨਾ ਇੱਕ ਯਾਨੀ ਕਿ ਇਹੋ ਜਿਹੀ ਕੁਛ ਕੁਛ ਮਸ਼ੀਨ 'ਚ ਸੀ ਪਤਾ ਨਹੀਂ, ਪਰ ਉਹ ਇੱਦਾਂ ਸ਼ਾਂਤ ਬਹਿ ਜਾਂਦੇ ਸੀ, ਛੋਟੀ ਜਿਹੀ ਆਤਮਾ ਸ਼ਾਂਤ ਰਹਿੰਦੀ ਸੀ, ਹੌਲੀ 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 ਉਹ ਜਿਹੜੀ ਉਹ ਆਤਮਾ ਨਾ ਹੌਲੀ ਹੌਲੀ ਸਭ ਕੁਛ ਗਾਇਬ ਹੋਣ ਲੱਗ ਜਾਂਦੀ ਸੀ, ਉਹ ਆਤਮਾ ਉਹਦੀ ਸੋਚ ਨਾ ਜਿਹੜੀ ਆਤਮਾ ਦੀ ਯਾਨੀ ਕਿ ਜਿੱਦਾਂ ਉਹ ਹੈ ਉਹ ਹੋਣਾ ਹੀ ਉਹਦਾ ਗਾਇਬ ਹੋਣ ਲੱਗ ਜਾਂਦਾ ਸੀ, ਇਸ ਮੈਂ ਹੈਰਾਨ ਰਹਿ ਗਿਆ ਦੇਖ ਕੇ, ਉਹ ਹੋਣਾ ਹੀ ਉਹਦਾ ਗਾਇਬ ਹੋਣ ਲੱਗ ਜਾਂਦਾ ਸੀ, ਅਤੇ ਮਾਂ ਦੇ ਢਿੱਡ ਦੇ ਵਿੱਚ ਨਾ ਜਿੱਦਾਂ ਬੱਚਾ ਨਹੀਂ ਪੈਦਾ ਹੁੰਦਾ ਉੱਦਾਂ ਲੱਗਦਾ ਸੀ ਮੈਨੂੰ ਵੀ ਉਹਦੇ ਵਿੱਚ ਉਹ ਮਾਂ ਦੇ ਢਿੱਡ ਦੇ ਵਿੱਚ ਬਣ ਲੱਗ ਜਾਂਦਾ ਸੀ, ਯਾਰ ਮੈਂ ਸਭ ਦੇਖਿਆ, ਮੈਂ ਉਹ ਵੀ ਦੇਖਿਆ ਜਦ ਉਹ ਜਿਹੜੀ ਛੋਟੀ ਜਿਹੀ ਆਤਮਾ ਇਹ ਜਦ ਗਾਇਬ ਹੁੰਦੀ ਪਈ ਸੀ ਉਹਦਾ ਘਬਰਾਉਣਾ ਵੀ ਮੈਂ ਦੇਖਿਆ, ਯਾਨੀ ਕਿ ਫੀਲ ਕੀਤਾ ਵੀ ਉਹ ਘਬਰਾ ਰਹੀ ਆ, ਮਾੜੀ ਮਾੜੀ ਘਬਰਾ ਰਹੀ ਆ, ਭੱਜਣ ਦੀ ਅੱਗੇ ਅੱਗੇ ਜਾਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਇੱਕ ਐਨਰਜੀ ਇੰਨੀ ਤਕੜੀ ਆ ਕਿ ਉਹਨੂੰ ਉੱਥੇ ਰੱਖਦੀ ਆ, ਉੱਥੇ ਰੱਖਦੀ ਆ ਵੀ ਤੂੰ ਸ਼ਾਂਤ ਰਹਿ ਸ਼ਾਂਤ ਰਹਿ, ਉਹ ਛੋਟੀ ਆਤਮਾ ਜਿਹੜੀ ਨਾ ਕਹਿ ਲਓ ਜਿੱਦਾਂ ਬੱਚੀ ਆਤਮਾ ਉਹ ਡਰ ਜਾਂਦੀ ਆ ਇਹ ਚੀਜ਼ ਤੋਂ ਮੈਂ ਦੇਖਿਆ, ਪਰ ਇੱਕ ਉਦੋਂ ਵੱਡੀ ਤੱਕ ਤਾਂ ਹੋਰ ਉਹਨੂੰ ਸ਼ਾਂਤ ਰੱਖਦੇ, ਜਿੱਦਾਂ ਆਪਣੇ ਮੰਮੀ ਡੈਡੀ ਆਪਾਂ ਨੂੰ ਸ਼ਾਂਤ ਨਹੀਂ ਰੱਖਦੇ ਵੀ ਕੁਛ ਨਹੀਂ ਹੁੰਦਾ ਬੱਚਾ ਕੁਛ ਨਹੀਂ ਹੁੰਦਾ ਸਭ ਠੀਕ ਆ, ਉੱਦਾਂ ਹੀ ਉਹਨੂੰ ਸ਼ਾਂਤ ਰੱਖਦੇ ਉਹ ਗਾਇਬ ਹੋ ਜਾਂਦੀ ਆ ਉੱਥੋਂ, ਅਤੇ ਹੌਲੀ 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 ਨਾ ਮਾਂ ਦੇ ਢਿੱਡ ਦੇ ਵਿੱਚ ਉਹ ਪਾਵਰ ਰੱਖ ਲਓ, ਉਹ ਪਾਵਰ ਨਾ ਮਾਂ ਦੇ ਢਿੱਡ ਦੇ ਵਿੱਚ ਬਣ ਲੱਗ ਜਾਂਦੀ ਆ, ਅਤੇ ਮੈਨੂੰ ਇੱਦਾਂ ਫੀਲ ਹੁੰਦਾ ਪਿਆ ਸੀ ਜਿੱਦਾਂ ਨਾ ਮੈਂ ਇੱਕ ਬੁਲਬਲੇ ਦੇ ਵਿੱਚ ਬੰਦ ਹੋਇਆ ਵਾ ਹੁੰਦਾ, ਜਿੱਦਾਂ ਉਹ ਮਾਂ ਦੇ ਗਰਭ ਨਹੀਂ ਹੁੰਦਾ ਜਿਹੜਾ ਅੰਦਰ ਜਦੋਂ ਮਾਂ ਆਉਂਦੀ ਆ ਛੀਨ ਤੋਂ ਛੀਨਤਾ ਹੁੰਦੀ ਆ, ਇਟਾਲੀਆ ਵਿੱਚ ਚਿੰਤਾ ਕਹਿੰਦੇ ਜਦ ਮਾਂ ਦਾ ਉਹ ਹੁੰਦਾ ਹੈ ਅੰਦਰ ਉਹ ਬਣਦਾ ਨਹੀਂ ਇੱਕ ਝੋਲਾ ਜਿਹਾ ਬਣਦਾ ਹੁੰਦਾ ਹੈ, ਉਹ ਉਹਦੇ ਵਿੱਚ ਮੈਨੂੰ ਫੀਲ ਹੁੰਦਾ ਪਿਆ ਸੀ, ਅਤੇ ਉਹਦੇ ਵਿੱਚ ਨਾ ਕਿ ਮੈਂ ਤੰਗੀ ਜਿਹੀ ਮਹਿਸੂਸ ਕਰਦਾ ਸੀ ਪਰ ਐਨ ਸ਼ਾਂਤੀ ਜਿਹੀ ਮਹਿਸੂਸ ਕਰਦਾ ਸੀ ਮੈਂ ਅੰਦਰੋਂ, ਪਰ ਹੌਲੀ ਹੌਲੀ ਮੈਂ ਦੇਖਿਆ ਉਹ ਮੈਂ ਹੌਲੀ ਹੌਲੀ ਮੈਂ ਇੱਦਾਂ ਦੇਖਿਆ ਵੀ ਉਹ ਮੈਂ ਤੰਗੀ ਜਿਹੜੀ ਹੋਣੀ ਨਾ ਅੰਦਰ ਮੇਰੀ ਉਹ ਗਾਇਬ ਹੋਣ ਲੱਗ ਗਈ, ਸਭ ਕੁਛ ਯਾਨੀ ਕਿ ਹਨੇਰਾ ਹੋ ਗਿਆ, ਸਭ ਕੁਛ ਹਨੇਰਾ ਹੋ ਗਿਆ, ਸਭ ਕੁਛ ਸ਼ਾਂਤ ਹੋ ਗਿਆ ਸੀ, ਐਨ ਸ਼ਾਂਤ ਹੋ ਗਿਆ ਸੀ, ਅਤੇ ਬਾਅਦ 'ਚੋਂ ਕੀ ਹੋਇਆ, ਬਾਅਦ 'ਚੋਂ ਮੇਰੀ ਅੱਖਾਂ ਖੁੱਲ੍ਹ ਗਈਆਂ ਓਮ ਸ਼ਿਵਾ ਸੁਣ ਕੇ, ਦਿਮਾਗ ਦੇ ਵਿੱਚ ਮੇਰੇ ਓਮ ਸ਼ਿਵਾ ਇੱਦਾਂ ਉਹ ਦਿਮਾਗ ਦੇ ਵਿੱਚ ਆਇਆ ਅਤੇ ਮੇਰੀ ਇੱਥੇ ਅੱਖਾਂ ਖੁੱਲ੍ਹ ਗਈਆਂ, ਅਤੇ ਮੈਂ ਹੈਰਾਨ ਰਹਿ ਗਿਆ ਵੀ ਮੈਂ ਆਹ ਕੀ ਦੇਖ ਲਿਆ ਹੋਏ ਰੱਬਾ ਮੇਰਿਆ, ਯਾਰ ਕੀ ਆ ਮੈਂ ਕਦੇ ਕਦੇ ਇੱਦਾਂ ਮੈਂ ਯਾਨੀ ਕਿ ਇਹੋ ਜਿਹੇ ਚੀਜ਼ਾਂ ਦੇਖ ਲੈਂਦਾ ਨਾ ਆਪਣੇ ਦਿਮਾਗ ਦੇ ਵਿੱਚ ਸੁੱਤਾ ਪਿਆ ਪਿਆ ਕਿ ਮੈਂ ਇਸ ਧਰਤੀ ਪਰ ਮੈਂ ਕਿਸੇ ਨੂੰ ਦੇਖਿਆ ਨਹੀਂ ਉਹ ਕਹਿੰਦੇ ਉਹ ਚੀਜ਼ਾਂ, ਨਾ ਮੈਂ ਸੁਣੀਆਂ ਕਿਸੋ ਦੇ ਉਹ ਚੀਜ਼ਾਂ, ਨਾ ਮੈਂ ਪੜ੍ਹੀਆਂ ਕਿਤੋਂ, ਪਰ ਮੇਰੇ ਵਿੱਚ ਇੱਕ ਇੱਛਾ ਹੁੰਦੀ ਸੀ ਇਹ ਵੀ ਮੈਂ ਨਾ ਇਹ ਜਿਹੜੀ ਵਰਲਡ ਵਿੱਚ ਆਹ ਆਪਣੀ ਜ਼ਿੰਦਗੀ ਆ ਇਹਨੂੰ ਮੈਂ ਦੇਖਣਾ ਚਾਹੁੰਦਾ, ਇਹਨੂੰ ਮੈਂ ਸਟੱਡੀ ਕਰਨਾ ਚਾਹੁੰਦਾ ਵੀ ਅਸੀਂ ਹੈ ਕੀ ਆ, ਫਿਰ ਮੈਂ ਹੋਰ ਦਿਮਾਗ ਨਾਲ ਸੋਚਣ ਲੱਗ ਗਿਆ ਸੀ ਜਿੱਦਾਂ ਆਹ ਆਪਾਂ ਨੂੰ ਸਿਖਾ ਰਹੇ ਆ ਨਾ ਸਕੂਲਾਂ ਦੇ ਵਿੱਚ, ਇਹ ਸ਼ੁਰੂ ਤੋਂ ਮੇਰੇ ਵਿੱਚ ਨਾ ਇੱਕ ਕਿਊਰੀਓਸਿਟੀ ਰਹੀ ਆ ਇਹ ਤੋਂ ਵੱਖਰਾ ਸੋਚਣਾ, ਜਿਹੜਾ ਕੁਛ ਜਾਣੀ ਕਿ ਮੈਂ ਦੇਖ ਲਿਆ ਸੀ ਕਿ ਇਨਸਾਨ ਇਨਸਾਨ ਨੂੰ ਫੁੱਦੂ ਬੋਹ ਬਣਾ ਰਿਹਾ ਹੈ, ਸੋਰੀ ਜਾਣੀ ਕਿ ਪਾਗਲ ਬੋਹ ਬਣਾ ਰਿਹਾ ਹੈ, ਅਤੇ ਮੈਂ ਇਨਸਾਨ 'ਤੇ ਨਾ ਜਾਣੀ ਕਿ ਭਰੋਸਾ ਕਰਨਾ ਛੋਟੇ ਹੁੰਦੇ ਹੀ ਛੱਡਤਾ ਸੀ, ਮੈਂ ਆਪਣੇ ਆਪ 'ਤੇ ਭਰੋਸਾ ਕਰਨ ਲੱਗ ਗਿਆ ਸੀ, ਅਤੇ ਮੈਂ ਜਿਹੜਾ ਕੁਛ ਪੜ੍ਹਾਇਆ ਜਾਂਦਾ ਸੀ ਨਾ ਅਤੇ ਸਕੂਲ ਦੇ ਵਿੱਚ ਉਹਨੂੰ ਸੁਣ ਲੈਂਦਾ ਸੀ ਪਰ ਆਪਣੇ ਮਨ ਦੇ ਵਿੱਚੋਂ ਜੀ ਬਿਠਾਉਂਦਾ ਸੀ ਉਹਨੂੰ ਮੈਂ, ਜਾਂ ਮਾਸਟਰ ਨਾਲ ਮੈਨੂੰ ਨਾ ਇੰਟੈਰਾਗੇਸ਼ਨ ਕਰਦਾ ਹੁੰਦਾ ਸੀ, ਮੈਨੂੰ ਕੱਖ ਨਹੀਂ ਪਤਾ ਹੁੰਦਾ ਸੀ ਕਿਉਂਕਿ ਮੈਂ ਨਾ ਗੌਰ ਨਹੀਂ ਕਰਦਾ ਸੀ ਉਹਨਾਂ 'ਤੇ, ਕਿਉਂਕਿ ਮੈਂ ਆਪਣੇ ਅੱਖਾਂ ਨਾਲ ਜੀਣਾ ਚਾਹੁੰਦਾ ਸੀ, ਮੈਂ ਕੁਛ ਕਿਸੇ ਦੀ ਜੀ ਵੀ ਲਾਈਫ ਨਹੀਂ ਦੇ ਉਹ ਕਰਨਾ ਚਾਹੁੰਦਾ ਸੀ ਸਿੱਖਣਾ ਚਾਹੁੰਦਾ ਸੀ, ਅਤੇ ਇਹੀ ਮੈਨੂੰ ਮੇਰੀ ਕਿਊਰੀਓਸਿਟੀ ਨਾ ਇਹ ਰਹੀ ਹੈ ਸ਼ੁਰੂ ਤੋਂ ਵੀ
ਅਸੀਂ ਹੈ ਕੀ ਆ, ਅਸੀਂ ਇਨਸਾਨ, ਸਾਡੇ ਵਿੱਚ ਹੈ ਕੀ ਆ ਇਹ ਜਿਹੜਾ ਕੁਛ, ਹੱਥ ਪੈਰ ਹੈ ਨੀ, ਦਿਲ, ਆਪਣੇ ਅੰਗ, ਸਾਰੇ ਕੁਛ ਬਣੀ ਜਾ ਰਹੀ ਆ ਆਪਣੇ ਅੰਦਰ, ਆਪਾਂ ਸੋਚਦੇ ਵੀ ਨਹੀਂ ਪਏ ਵੀ ਸਾਨੂੰ, ਮੈਨੂੰ ਦਿਲ ਚਾਹੀਦਾ, ਮੇਰਾ ਦਿਲ ਬਣ ਜਾਵੇ, ਕਿ ਦਿਲ ਕਿੱਦਾਂ ਬਣਦਾ ਹੈ, ਅਤੇ ਉੱਦਾਂ ਬਣਾਉਣਾ ਜਿੱਦਾਂ ਆਪਾਂ ਘਰ ਬਣਾਉਣਾ, ਆਪਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਘਰ ਕਿੱਦਾਂ ਬਣਦਾ, ਫਿਰ ਬਣ ਸਕਦਾ ਨਹੀਂ ਘਰ ਉਹ, ਪਰ ਆਪਣਾ ਸਰੀਰ ਇਹੋ ਜਿਹਾ ਹੈ ਕਿ ਆਪਾਂ ਨੂੰ ਸੋਚਣਾ ਵੀ ਨਹੀਂ ਪੈਂਦਾ ਹੈਗਾ, ਉਹ ਆਪ ਹੀ ਬਣੀ ਜਾਂਦਾ ਹੈ। ਮੇਰੇ ਇੱਥੇ ਕਈ ਵਾਰ ਕੱਟ ਵੱਜੇ, ਮੇਰੇ ਇੱਥੇ ਕੱਟ ਵੱਜੇ, ਮੈਂ ਹੈਰਾਨ ਰਹਿ ਜਾਂਦਾ ਸੀ ਕਿੱਦਾਂ 4 ਦਿਨਾਂ ਬਾਅਦ ਆਪ ਉਹ ਠੀਕ ਹੋਣ ਲੱਗ ਜਾਂਦਾ ਸੀ, ਆਪ ਠੀਕ ਹੋ ਜਾਂਦਾ ਸੀ। ਇਹ ਚੀਜ਼ ਮੈਨੂੰ ਫਸ਼ੀਨਾ ਤੋਂ, ਜਾਣੀ ਕਿ ਮੈਂ ਫਸ਼ੀਨਾ ਤੋਂ ਰਹਿੰਦਾ ਹੁੰਦਾ ਸੀ ਇਹ ਚੀਜ਼ਾਂ ਨੂੰ ਸੋਚ ਸੋਚ ਕੇ, ਸੋਚ ਸੋਚ ਵੀ ਕਿੱਦਾਂ ਪੋਸੀਬਲ, ਸਾਨੂੰ ਇਹ ਦਵਾਈਆਂ ਵੇਚਦੇ ਪਏ ਆ ਲੋਕ, ਡਾਕਟਰ ਜਿਹੜੇ ਬਣੇ ਵੀ ਆ ਬਿਜ਼ਨਸਮੈਨ, ਪਰ ਸਾਨੂੰ ਤਾਂ ਅਸਲ ਵਿੱਚ ਦਵਾਈਆਂ ਦੀ ਤਾਂ ਲੋੜ ਹੀ ਨਹੀਂ ਹੈਗੀ। ਕਦੇ ਮੈਂ ਭਰਾਵੋ ਦਵਾਈ ਨਹੀਂ ਲਗਾਉਂਦੀ ਹੈਗੀ, ਮੈਂ ਸੱਚੀ ਬੋਲਦਾ, ਜਦ ਮੈਨੂੰ ਐਂਬੂਲੈਂਸ ਡਾਕਟਰ ਕੋਲ ਉੱਥੇ ਲੈ ਜਾਂਦੇ ਸੀ ਹੋਸਪਿਟਲ, ਉਹਨਾਂ ਨੇ ਮੈਨੂੰ ਦਵਾਈ ਖਿਲਾਤੀ, ਮੈਂ ਆਪ ਕਦੇ ਦਵਾਈ ਨਹੀਂ ਖਾਧੀ ਹੈਗੀ ਕਦੇ ਵੀ। ਮੈਂ ਇਹ ਬਿਲੀਵ ਕਰਦਾ ਕਿ ਮੈਂ ਭਗਤੀ ਕਰਕੇ, ਯਾਨੀ ਕਿ ਸ਼ਾਂਤ ਕਰ ਹੋ ਕੇ ਆਪਣੇ ਆਪ 'ਚ, ਜਿੱਥੇ ਮੇਰੇ ਦਰਦ ਹੁੰਦਾ ਉਹਨੂੰ ਏਰੀਏ ਨੂੰ ਸੋਚ ਕੇ, ਉਸ ਏਰੀਏ ਨੂੰ ਮੈਂ ਆਪ ਆਪਣੇ ਦਿਮਾਗ ਨਾਲ ਠੀਕ ਕਰ ਸਕਦਾ ਹੈ, ਅਤੇ ਮੈਂ ਕਰ ਵੀ ਪਾਉਂਦਾ ਇੱਦਾਂ ਹੀ। ਮੇਰੇ ਕਈ ਵਾਰ ਪਰਕੂਰ ਕਰਦਾ ਹੁੰਦਾ ਸੀ, ਮੇਰੇ ਕਈ ਵਾਰ ਨਾ ਲੱਤਾਂ, ਕਈ ਵਾਰ ਉਹ ਹੱਡ ਜਿਹੇ, ਯਾਨੀ ਕਿ ਨਾ ਕਰੈਕ ਹੋ ਗਏ ਆ, ਕਰੈਕ ਹੋ ਗਏ ਸੀ, ਟੁੱਟ ਗਏ ਸੀ, ਯਾਨੀ ਕਿ ਉਹ ਬਿਨਾਂ ਜੈਸੋ ਲਾਏ ਤੋਂ ਨਾ ਮੈਂ ਸੋਚ ਕੇ ਠੀਕ ਕਰ ਲੈਂਦਾ ਸੀ ਆਪਣੇ ਹੱਡਾਂ ਨੂੰ, ਆਪਣੇ ਹੱਡਾਂ ਨੂੰ ਨਹੀਂ, ਹੋਰ ਯਾਨੀ ਕਿ ਕੁਛ ਹੁੰਦਾ ਸੀ ਨਾ, ਦਰਦ ਹੁੰਦਾ ਸੀ, ਕੋਈ ਪੇਨ ਹੁੰਦਾ ਸੀ ਮੈਨੂੰ ਫੀਲਿੰਗ, ਅਤੇ ਮੈਂ ਰਿਲੈਕਸ ਹੋ ਕੇ ਉਹ ਆਪਣਾ, ਜਿੱਦਾਂ ਮੇਰੇ ਇੱਥੇ ਮੋਢੇ 'ਤੇ ਦਰਦ ਹੋ ਰਿਹਾ ਨਾ, ਆਪਣਾ ਮੋਢਾ ਸੋਚ ਕੇ ਵੀ ਮੋਢੇ 'ਤੇ ਇੱਥੇ ਦਰਦ ਹੋ ਰਿਹਾ, ਇੱਥੇ ਮੋਢਾ ਲਾਲ ਸੋਚ ਲੈਂਦਾ ਸੀ, ਅਤੇ ਹੌਲੀ ਹੌਲੀ ਮੈਂ ਸੋਚਦਾ ਸੀ ਵੀ ਮੇਰੇ 'ਚ ਪਾਵਰ ਆਉਂਦੀ ਪਈ ਆ, ਉਹ ਪਾਵਰ ਇੱਥੇ ਮੋਢੇ 'ਚ ਜਾ ਰਹੀ ਆ, ਉਹ ਲਾਲ ਜਿਹੜਾ ਇਸ ਪਾਸਾ ਹੋਇਆ ਵਾ ਨਾ, ਉਹ ਹੌਲੀ ਹੌਲੀ ਬਲੂ ਰੰਗ ਦਾ ਬਣ ਰਿਹਾ ਪਿਆ ਹੈ, ਹੌਲੀ ਹੌਲੀ ਬਲੂ ਰੰਗ ਦਾ ਬਣਦਾ ਬਣਦਾ ਉਹਨੂੰ ਮੈਂ ਹਰੇ ਰੰਗ ਦਾ ਬਣਾ ਦਿੰਦਾ ਸੀ, ਅਤੇ ਉਹ ਦਰਦ ਮੇਰੇ 'ਤੇ ਨਾ ਪੇਨ ਜਮ੍ਹਾਂ ਗਾਇਬ ਹੋ ਜਾਂਦਾ ਸੀ, ਆਟੋਮੈਟਿਕ ਮੈਂ ਠੀਕ ਹੋ ਜਾਂਦਾ ਸੀ। ਮੈਂ ਕਦੇ ਕਦੇ ਯਾਰ ਮੈਂ ਸੋਚਦਾ ਇਹ ਚੀਜ਼ ਵੀ, ਇਹ ਜਿਹੜਾ ਸਭ ਕੁਛ ਆਪਾਂ ਨੂੰ ਸਿਖਾਇਆ ਜਾ ਰਿਹਾ ਨਾ ਆ ਅੱਜ ਕੱਲ੍ਹ ਸਕੂਲਾਂ ਦੇ ਵਿੱਚ, ਇਹ ਆਪਾਂ ਨੂੰ ਯਾਨੀ ਕਿ ਯੂਜ਼ ਕਰਨ ਵਾਸਤੇ ਸਿਖਾ ਰਿਹਾ ਆਪਣੀ ਬੋਡੀ, ਇਹ ਜਿਹੜੇ ਵੱਡੇ ਵੱਡੇ ਬੈਠੇ ਆ ਨਾ ਜਿਹੜੇ ਬਿਜ਼ਨਸਮੈਨਾਂ ਦੇ ਉੱਪਰ, ਜਿਹੜੀ ਕਿ ਜਿਹੜੇ ਕੀ ਨਾਮ ਆਪਣੇ ਪ੍ਰਧਾਨ ਮੰਤਰੀ ਦੇ ਉੱਪਰ ਵੀ ਬੰਦੇ ਬੈਠੇ ਆ ਜਿਹੜੇ ਨਾ, ਉਹ ਚਾਹੁੰਦੇ ਆ ਜਮ੍ਹਾਂ ਹੀ ਵੀ ਅਸੀਂ ਬਸ ਇਹਨਾਂ ਦੇ ਯੂਜ਼ਫੁੱਲ ਰਹੀਏ ਬਸ, ਯਾਨੀ ਕਿ ਇਹਨਾਂ ਦੇ ਕੰਮ ਆਈਏ, ਅਤੇ ਸਾਨੂੰ ਪਾਗਲ ਦੇ ਪਾਗਲ ਬਣਿਆ ਹੋਣਾ ਚਾਹੀਦਾ, ਸਾਨੂੰ ਬਸ ਉਨਾ ਕੁ ਪੜ੍ਹਾਉਂਦੇ ਵੀ ਅਸੀਂ ਕੰਮ ਕਰਨ ਵਾਸਤੇ ਦਿਮਾਗ ਚਲਾ ਸਕੀਏ ਬਸ, ਸਮਝਦੇ ਪਏ ਹੋ। ਅੱਗੇ ਉਹ ਨਹੀਂ ਇਹ ਮੈਂ ਦੇਖਿਆ ਕੋਈ ਪੜ੍ਹਾਉਂਦੇ ਪਏ, ਯਾਨੀ ਕਿ ਇੱਦਾਂ ਦੇਖ ਲਓ ਤੁਸੀਂ, ਅੱਜ ਕੱਲ੍ਹ ਪੈਸਾ ਇਹ ਹੈ ਪੈਸੇ ਨਾਲ ਸਭ ਕੁਛ ਕਰਿਆ ਜਾਂਦਾ ਹੈ ਧਰਤੀ 'ਤੇ, ਪਰ ਸਕੂਲ ਦੇ ਵਿੱਚ ਪੈਸੇ ਬਾਰੇ ਕੁਛ ਦੱਸਿਆ ਜਾਂਦਾ ਆਪਾਂ ਨੂੰ? ਮੈਨੂੰ ਤਾਂ ਕੁਛ ਪੜ੍ਹਾਇਆ ਨਹੀਂ ਭਰਾਵਾਂ, ਨਾ ਮੈਨੂੰ ਉੱਥੇ ਪਤਾ, ਕਲਾਸਾਂ ਵਿੱਚ ਇਹ ਪਤਾ ਵੀ ਕੋਈ ਸਕੂਲ ਹੋਊਗਾ ਜਿਹਨੂੰ ਜਿਹੜਾ ਪੈਸਿਆਂ ਬਾਰੇ ਦੱਸਦਾ ਹੋਵੇ, ਬਿਜ਼ਨਸ ਬਾਰੇ ਦੱਸਦਾ ਹੋਵੇ, ਨਾ ਉਹ ਬੋਲੀ ਸਿਖਾਉਂਦੇ ਆ ਬਸ, ਵੀ ਬੋਲੀ ਬੰਦੇ ਨੂੰ ਜ਼ਰੂਰੀ ਆ, ਕਿਉਂਕਿ ਜੇ ਵੱਡੇ ਬੰਦੇ ਜਿਹੜੇ ਉਹਨਾਂ ਨੇ ਆਪਾਂ ਨੂੰ ਆਰਡਰ ਦੇਣੇ ਆ, ਅਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਕਿ ਆਪਾਂ ਨੂੰ ਕੀ ਕਹਿ ਰਿਹਾ, ਅਤੇ ਆਪਾਂ ਤੋਂ ਕੰਮ ਵੀ ਲੈਣਾ ਉਹਨਾਂ ਨੇ, ਮਾੜਾ ਮੋਟਾ ਬਸ ਦੱਸੀ ਜਾਂਦੇ ਤਾਂ ਹੀ ਤਾਂ ਇਹ, ਯਾਨੀ ਕਿ ਆਪਾਂ ਸਕੂਲ ਦੇ ਵਿੱਚ ਕਦੇ ਕੋਈ ਆ ਜਾਂਦਾ ਹੈ, ਕੋਈ ਮੈਟ ਆ ਜਾਂਦਾ ਹੈ, ਫਿਰ ਕਦੇ ਬੋਲੀ ਵਾਲਾ ਆ ਗਿਆ, ਕਦੇ ਕੁਛ ਆ ਗਿਆ, ਯਾਨੀ ਘੰਟੇ ਘੰਟੇ ਨੇ ਲਾਇਆ ਹੋਇਆ ਮਾਸਟਰ ਇਹਨਾਂ ਨੇ। ਜਦੋਂ ਮੈਂ ਸਕੂਲੋਂ ਬਾਹਰ ਨਿਕਲਦਾ ਸੀ ਨਾ, ਉਹ ਘੰਟੇ ਯੂਜ਼, ਯਾਨੀ ਕਿ ਸਾਡੇ 8 ਘੰਟੇ ਸੀ, 4, 5, 6, 7, 8 ਘੰਟੇ ਹੁਣ ਯਾਨੀ ਕਿ ਹੁੰਦੇ ਸੀ ਕਲਾਸ ਦੇ ਵਿੱਚ। ਅਸੀਂ ਮੈਂ ਬਾਹਰ ਨਿਕਲਦਾ ਸੀ ਨਾ, ਮੇਰੇ ਇੱਕ ਵਾਰ ਕੰਫਿਊਜ਼ ਹੁੰਦਾ ਸੀ, ਮੈਂ ਕਿਹਾ ਯਾਰ ਇੰਨਾ ਯਾਨੀ ਕਿ ਸਾਨੂੰ ਇੰਨਾ ਕੁਛ ਇਨਫੋਰਮੇਸ਼ਨ ਦਏ ਤਾਂ ਇਹਨਾਂ ਨੇ, ਯਾਨੀ ਕਿ ਬੋਲ ਬੋਲ ਕੇ ਸਾਨੂੰ ਸਕਦਾ, ਪਰ ਮੈਨੂੰ ਕੱਖ ਨਹੀਂ ਪਤਾ ਲੱਗ ਗਿਆ, ਕਿਉਂਕਿ ਮੈਥ ਵੀ ਬਚੋ ਇਟਾਲੀਅਨ, ਇੰਗਲਿਸ਼, ਫਰਮਾਟਿਕ ਸਾਰਾ ਮਿਕਸ ਜਿਹਾ ਕਰਕੇ ਮੇਰੇ ਦਿਮਾਗ 'ਚ ਪਤਾ ਨਾ, ਬਚੋ ਮੈਨੂੰ ਕੱਖ ਨਹੀਂ ਪਤਾ ਲੱਗਦਾ ਸੀ। ਇੱਦਾਂ ਹੀ ਹੁੰਦਾ, ਮੈਂ ਕਈ ਵਾਰ ਦੇਖਿਆ ਆਪਣੇ ਬੱਚੇ ਇੱਥੇ ਜਿਹੜੇ ਸਕੂਲ 'ਚ ਜਾਂਦੇ ਨਾ, ਉਹ ਕੰਫਿਊਜ਼ ਹੋਏ ਹੁੰਦੇ ਆ ਬਹੁਤ ਜ਼ਿਆਦਾ, ਉਹਨਾਂ ਨੂੰ ਬਾਅਦ 'ਚੋਂ ਯਾਨੀ ਕਿ ਵੱਖਰਾ ਕੋਰਸ ਕਰਨਾ ਪੈਂਦਾ ਹੈ ਉਸ ਲੈਵਲ ਦੇ ਬਣਨ ਵਾਸਤੇ, ਜਿਹੜੇ ਬਿਜ਼ਨਸਮੈਨ ਹੁੰਦੇ ਆ ਯਾਨੀ ਕਿ ਕੰਮ ਵਾਲੇ ਬੰਦੇ ਹੁੰਦੇ, ਉਸ ਲੈਵਲ ਦੇ ਬਣਨ ਵਾਸਤੇ ਉਹਨਾਂ ਨੂੰ ਵੱਖਰਾ ਕੁਛ ਕਰਨਾ ਪੈਂਦਾ ਹੈ ਸਕੂਲਾਂ ਤੋਂ, ਕਿਉਂਕਿ ਸਕੂਲ ਵਿੱਚ ਮੈਂ ਦੇਖਿਆ ਭਰਾਵੋ ਕੁਛ ਸੀਰੀਅਸ ਕੰਮ ਨਹੀਂ ਸਿਖਾਉਂਦੇ ਹੈਗੇ, ਸਭ ਉੱਥੇ ਦਾ ਬਸ ਚਲੋ ਚੱਲਿਆ ਬਸ, ਮੇਰੇ ਵਰਗੇ ਨੂੰ ਪਾਸ ਕਰਤਾ।
चाल है बस भी आ गए चलो अगे बस ये कुछ स्कूल च बच्चे जब जमदे बच्चे पैदा होंगे जब स्कूल के कहें भी तुम पक्का इन्हों स्कूल रखना ही रखना क्योंकि ये इन्हों की सोच जी बननी चाहिए जो कुछ जाने की आप दसते जाने की ये जो चला उन्होंने कहना भी ये बच्चे जो मर्जी बच्चे हो गए उन्होंने शुरू के बेस हों ना जो बेस बच्चे दिमाग के सोच वाला होना चाहिए तो यह कहते भी जाने की जरूरी आ ओबलेगा जाने की ओबलेगा सारे बच्चों का स्कूल कराना कोई बस जो कहता मैं नहीं स्कूल भेजना बच्चे पर उन्होंने तो बच्चे छीने जाते देख लो मर्जी नहीं चलती इतने भरावा बंदे की मर्जी नहीं चलती इतने गवर्नमेंट की मर्जी चलती मैं देखिया पर मैं ये देखिया ये गवर्नमेंट जो मर्जी सब तो ले सकती है मैटेरियल जो मर्जी ले सकती है पर जिन्हें सोच खुल गई ना उन्हों की सोच नहीं ये ले सकती ठीक है जी दिमाग मैं देखा सुनो सारे की पर सोचना सोचो अंदरों अपनी यही थोड़े काम आऊँगा मैं देखा घर मम्मी डैडी की ना जाने की तुम ओबियसली सुननी है क्योंकि वो थोड़े फायदे लिए पर वह भी ध्यान न क्योंकि इतने कलि युग थानू पता ही की चलता पाया सारों पता आप रब तो मंगते ना बनी अपना तो रब तो इनफोरमेसन लीए सू रबा उपर चक सू गड्डिया घर की लड़ नहीं हैगी सू बॉडी समझन की लड़ आ सू शांत जाने की अपने आप के खुश रहने की लड़ आ खुशी मंगीए जाने की बुद्धि थ्रू जो अपन नॉलेज होगी ऑटोमैटिक अपन खुशी मिलेगी मैं बहुत खुश हूँ जब मैं यह व्यू आते ना जाने की मैं दिखाते व्यू ये अपने जोड़े रख लो तुम ये पावर एनर्जिया मैं व्यू दिखाते ना मैं हैरान रह जाता रेगवार मैं यह जो व्यू आए गए ना जो मैं दस लग जा लोगों ने मैं सच्ची पागल कह लग जाना मैं कई बार अपने इतने कमरे में कई बार मैं देखे स्पीरिट स्पीरिट होंगे जोड़े पड़ते जो वागू नहीं होंगे जो मैं देखे कई बार इतने पर मैं नहीं डरता है पता कहते क्योंकि लोगों की सोच है भी वह डरावने होंगे वह मारते वह करते ना मैं नहीं डरता ना तो क्योंकि उन्होंने जो आप समझ लीए ना वह अपने दोस्त बन जाते मैं ये देखा जो थानू मैं पहली बार रस्ते के मिलूंगा ना थानू भी मेरे वर्ग तो डर लगना बाद चे तुम मैं समझ लिया मैं थानू समझ लिया आप दोनों ने फ्रेंड बन जाना यही है ओके जी सत श्रीकाल फिर मिलते होर वीडियो ठीक है नमस्ते।